लर्न पंजाबी विद जगजीत सर। इस चैनल विच आप सब दा एक बार फिर स्वागत है। इस तो पहला वीडियो आप जी देखो, मैं आपको बेनती करता हाँ कि नवी वीडियो समय सिर प्राप्त करने लिए साढ़े चैनल नूं सबसक्राइब करो, नाल ही बैल आइकॉन के बटन नूं दबाओ। जेकर वीडियो आपको पसंद आए तो लाइक करो, तो इस वीडियो नूं होरां नाल वध तो वध शेयर करो। लर्न पंजाबी विद जगजीत सर, इस चैनल के सारे विद्यार्थियों दर्शकों का असं स्वागत करते हैं। अज असी 12वीं के उन्होंने विद्यार्थियों लिए यह वीडियो लैके आए हाँ जो पंजाब स्कूल सिक्ख्या बोर्ड की मध्यकालीन पंजाबी काव्य हुण वीर काव्य की रचनावां कर रहे हैं। वीर काव्य गुरु गोबिंद सिंह रचनावां जान चुके हैं, उन्होंने बारे चर्चा हो चुकी है। अज असी जो नवी यानी वीर रस काव्य की जो दूजी वनगी है, एक तो चंडी दी वार जिस विच बहुत प्रचंड रूप में वीर काव्य का वीर रस का अनुभव हुंदा है, यानी वीरता का अनुभव हुंदा है। उस तो बाद जो दूजी काव्य रचना है यह है नजाबत की वार, जिस विच नादर शाह ने जदों भारत पर हमला किया वो सी 1 मई 1738। उस दौरान उसने कितना कतलेआम किया, हिंदुस्तान के जिहड़े वड्डे कहिंदे कहाउंदे बादशाह सी राजे सी उह सारे उसके हमले तो हार खा बैठे, मात खा बैठे। तो नादर शाह ने बड़े रीझ नाल बड़े चा नाल हिंदुस्तान नूं लुट्टिया, इत्थे दे सारी सरजमीन लुट्टिया, इत्थे दीआं धीआं भैणां नूं लुट के उन्हां नूं बन्न के नौजवानां नूं बन्न के बच्चां नूं वड्डिआं नूं मार के बहुत कतलेआम करके फिर वह वापस दिल्ली तो चलिया। तो किस तरह उसका हाल पूरा बयान किया, इस विच जो नादर शाह का हमला उसका जिक्र किया। पर इस तो पहले सानू इस दे कवि जो महान वीर रस दे कवि ने गुरु गोबिंद सिंह जी की चंडी की रचना तो बाद गुरु गोबिंद सिंह तो बाद उन्होंने बारे जानना बड़ा जरूरी है। जो असी इतिहास की गल करते सानू पता लगता है भी इन्हां दे बारे बहुत अहम कविता ने, पर कोई प्रमाणा ते आधारित यानी सबूतों ते आधारित कोई प्रमाणिक जानकारी इन्हां दे जन्म बारे, इन्हां दे माता पिता बारे, इन्हां दे पिंड बारे कोई प्रमाणिक यानी प्रमाणा दे सबूतों दस्तावेजों के आधार पर सानू कोई जानकारी नहीं मिलती। हाँ, पर एत पता लगता है भी इन्हां दा जन्म 19वीं सदी के पहले अद्ध विच यानी 19वीं सदी का मतलब 1850 के दरम्यान ज़िला शाहपुर पिंड मदीला हरलां विच, ज़िला शाहपुर पिंड मदीला हरलां हुण पाकिस्तान विच है, इस जगह ते होया। ते इन्हां विच इन्हां ने नादर शाह दे हमले दा एक बड़ा साकार चित्र खिंचया है और पंजाबी साहित नूं बहुत वड्डी देण दित्ती। जदों असीं इस वार बारे पढ़ांगे सानूं इह पता लगेगा भी इसदी जो बोली है ना वह बड़ी तिखी सुर वाली, बड़े एकदम खिची हुई, एकदम जिहड़ी है ना वह जिद्दां दी वीर रस नूं लोड़ींदी है, रिक्वायर्ड है, उस तरह की बोली उस तरह की चाल इस वार विच मिलदी है। तो जिहड़ी इहदा ढंग है नाटकी ढंग, जिद्दां नाटक दे पात्र आमणे सामने खड़ो के बोलते, उसका कोई बैकग्राउंड हुंदा, उसकी कोई जानकारी हुंदी है, इंट्रोडक्शन हुंदी है, उसके बारे कोई पहलां तो पिड़ बद्धिया जांदा है। इस तरह जो नाटक दे गुण ने इस वार विच सानू देखण सुणन और मानण नूं मिलणगे। उस तो बाद असीं देखांगे जो तशबीहां जो मिसालां दित्तियां ने वह भी मौलिक ने, किसे दीआं मिसालां चुक के इन्हां ने नजाबत ने दित्तियां, तो इन्हां दीआं जो तशबीहां ने जो मिसालां ने जो उदाहरण ने एकदम मौलिक ने, एकदम जैनुअन ने। उस तो बाद असीं यह भी देखांगे भी इस विच जो जंग लड़दा है नादर शाह ते अगरों किना किना नूं हरांदा है और किस किस नाल प्राप्तियां करदा है, उस युद्ध दा बड़ा कमाल दा वीरस दा वर्णन है। और इस विच जिस तरह चंडी दी वार असीं पढ़ी भी पढ़ के रोंगटे खड़े हो जांदे, पढ़ के बड़ा वीर रस भर जांदा है मन विच शरीर विच। इस तरह दा वीर रस नजाबत दी इस नादर शाह दी वार विच सानूं देखण नूं मिलेगा। पहले भी दस चुके हैं भी दूजी उत्तम वार है, पहली उत्तम वार है चंडी की वार गुरु गोबिंद द्वारा रचित। तो यह जो हमला से जो असी नैट पर सर्च करते हैं सूँ पता लगता है भी 1 मई 1778 हमला होया कि भी पंजाब जो पूरा फैलिया जो अटक दरिया से, अटक दरिया तो नादर शाह ने भारत में एंटर किया, क्योंकि यह जो पूरा इलाका से है दुरानिया ने या मंगोलों ने तुरकों ने इस जगह तो हमले पंजाब च एंटर होके किए, इस तो पूरे हिंदुस्तान च फैल के लुटमार करके चले गए। सिर्फ मुगलों ने ही लुटमार की और इत्थे ही रह गए, इत्थे दे धरती नूं अपना टिकाणा बना के इत्थे राज किया, परंतु इस तो पहले जितने भी हमलावर से सारे आते लुट के अपने धरती नूं खुशहाल करन चले जाते, लुट्टा मारन की धरती हिंदुस्तान बन गया सी। और सब तो पहला जो शिकार से पंजाब बनता सी, क्योंकि पंजाब इसका सीमांत प्राण से, सब तो बड़ा पंजाब का एरिया सी, उत्थे जे कोई
ਮਾੜਾ ਹੁੰਦਾ ਸੀ ਤਾਂ ਪੰਜਾਬੀ ਹੱਥੋਂ ਮਾਰਿਆ ਜਾਂਦਾ ਸੀ, ਜੇ ਤਗੜਾ ਹੁੰਦਾ ਸੀ ਤਾਂ ਪੰਜਾਬੀ ਉਸ ਹੱਥੋਂ ਮਾਰ ਖਾ ਕੇ ਔਰ ਹਾਰ ਖਾ ਕੇ ਪਾਸੇ ਹੋ ਜਾਂਦੇ ਸੀ। ਇਸ ਤਰ੍ਹਾਂ ਪੰਜਾਬ ਨੇ ਬੜੇ ਸਾਰੇ ਹੱਲਿਆਂ ਦਾ ਮੁਕਾਬਲਾ ਸੈਂਕੜੇ ਸਾਲਾਂ ਤੋਂ ਕੀਤਾ ਹੈ। 1850 ਦੇ ਕਰੀਬ ਹੈ ਜੋ ਹੱਲਾ ਹੈ, ਯਾਨੀ 1738 ਵਿੱਚ ਜੋ ਹੱਲਾ ਹੈ, ਇਸ ਬਾਰੇ ਨਜਾਬਤ ਕੀ ਆਖਦਾ ਹੈ ਵੀ ਅਟਕ ਤੋਂ ਨਾਦਰ ਸ਼ਾਹ ਕੂਚ ਕਰਦਾ ਹੈ। ਜੋ ਅਟਕ ਹੈ ਇਹ ਕਿੱਥੇ ਹੈ? ਜੋ ਅਟਕ ਦਰਿਆ ਹੈ ਇਹ ਸਿੰਧੂ ਨਦੀ ਦੀ, ਜੋ ਪਾਕਿਸਤਾਨ ਸਿੰਧ ਦਰਿਆ ਹੈ, ਸਿੰਧ ਨਦੀ ਦੀ ਇੱਕ ਸਹਾਇਕ ਨਦੀ ਹੈ, ਇੱਕ ਟ੍ਰਿਬਿਊਟਰੀ ਹੈ, ਜੋ ਕਿ ਰਾਵਲਪਿੰਡੀ ਤੋਂ ਤਕਰੀਬਨ 50 ਮੀਲ ਪੈਂਦੀ ਹੈ ਔਰ ਜੋ ਪੇਸ਼ਾਵਰ ਨਾਮ ਦਾ ਪਾਕਿਸਤਾਨੀ ਸ਼ਹਿਰ ਹੈ ਉਸ ਤੋਂ 62 ਮਾਈਲਸ ਪੈਂਦੀ ਹੈ। ਅਤੇ ਇਹ ਜੋ ਅਟਕ ਦਰਿਆ ਹੈ ਇਸ ਦਰਿਆ ਦੀ ਇੱਕ ਹੱਦ ਨੂੰ ਪਾਰ ਕੀਤਾ, ਨਹੀਂ ਜੋ ਦਰਿਆ ਸੀ ਉਹ ਦੇਸ਼ਾਂ ਦੀਆਂ ਹੱਦਾਂ ਹੋਇਆ ਕਰਦੇ ਸੀ ਔਰ ਇਸ ਅਟਕ ਦਰਿਆ ਨੂੰ ਪਾਰ ਕਰਕੇ ਨਾਦਰ ਸ਼ਾਹ ਨੇ ਪੰਜਾਬ ਦੇ ਰਾਹੀਂ ਹਿੰਦੁਸਤਾਨ 'ਤੇ ਪਹਿਲਾ ਹਮਲਾ ਕੀਤਾ। ਉਹ ਕਿਸ ਤਰ੍ਹਾਂ ਕੀਤਾ ਇਸ ਵਿੱਚ ਅਸੀਂ ਵੇਖਦੇ ਹਾਂ। ਅਟਕ ਤੋਂ, ਇਹ ਸਿਰਲੇਖ ਹੈ, ਅਟਕ ਤੋਂ, ਅਟਕ ਦਰਿਆ ਦਾ ਨਾਮ ਹੈ, ਨਦੀ ਦਾ ਨਾਮ ਹੈ, ਅਟਕ ਤੋਂ ਨਾਦਰ ਸ਼ਾਹ ਦਾ ਕੂਚ ਕਰਨਾ ਯਾਨੀ ਹਮਲਾ ਕਰਨਾ। ਅਟਕ ਤੋਂ ਚੜਿਆ ਨਾਦਰ ਸ਼ਾਹ ਰਣਭੇਰੀ ਕੁੱਟੇ, ਉਸਦੀ ਇੰਨੀ ਵਿਸ਼ਾਲ ਫੌਜ ਹੈ ਕਿ ਅੱਗੇ ਅਗਲੀ ਲਾਈਨਾਂ 'ਚ ਲਿਖਿਆ ਵੀ ਉਹ ਜਿਹੜੀ ਫੌਜ ਸੀ 50 ਮੀਲ ਦੀ ਚੌੜਾਈ ਤੱਕ ਫੈਲ ਗਈ ਸੀ, ਇੰਨਾ ਜ਼ਿਆਦਾ ਉਸਦੀ ਫੌਜ ਦੀ ਗਿਣਤੀ ਸੀ। ਅਤੇ ਉਹ ਨਾਦਰ ਸ਼ਾਹ ਅਟਕ ਤੋਂ ਚੜਿਆ ਸੀ ਯਾਨੀ ਅਟਕ ਦਰਿਆ ਨੂੰ ਪਾਰ ਕਰਕੇ ਹਿੰਦੁਸਤਾਨ 'ਤੇ ਚੜ੍ਹ ਕੇ ਆ ਪਿਆ। ਅਟਕ ਤੋਂ ਚੜਿਆ ਨਾਦਰ ਸ਼ਾਹ ਰਣਭੇਰੀ ਕੁੱਟੇ, ਰਣਭੇਰੀ ਇਹ ਵਾਲੀ ਹੈ ਔਰ ਕੁੱਟਣਾ ਨਗਾੜੇ ਨੂੰ ਕਿਹਾ ਜਾਂਦਾ ਹੈ। ਇਹ ਜੋ ਜੰਗ ਦੇ ਸਾਜ਼ ਨੇ, ਜਦੋਂ ਅਸੀਂ ਦਰਬਾਰ ਸਾਹਿਬ 'ਚ ਪ੍ਰਕਾਸ਼ ਹੁੰਦਾ ਦੇਖਦੇ ਹਾਂ ਤਾਂ ਇਹ ਸਾਜ਼ ਵਜਾਇਆ ਜਾਂਦਾ, ਬੜੀ ਦੂਰ ਤੱਕ ਇਸਦੀ ਜੋ ਆਵਾਜ਼ ਉਹ ਜਾਂਦੀ ਹੈ ਅਤੇ ਦਿਲਾਂ ਵਿੱਚ ਇੱਕ ਜੋਸ਼ ਭਰਦੀ ਹੈ, ਇੱਕ ਤਰੰਗ ਭਰਦੀ ਹੈ। ਇਸ ਤਰ੍ਹਾਂ ਰਣਭੇਰੀ ਕੁੱਟੇ ਦਾ ਮਤਲਬ ਹੈ ਉਸਨੇ ਖੂਬ ਜ਼ੋਰ ਜ਼ੋਰ ਦੀ ਰਣਭੇਰੀਆਂ ਵਜਾਈਆਂ ਔਰ ਨਗਾੜੇ ਕੁੱਟੇ, ਇਹ ਦੋ ਸ਼ਬਦ ਡਿਫਰੈਂਟ ਹੈ। ਰਣਭੇਰੀ ਵਜਾਈ ਜਾਂਦੀ ਹੈ, ਨਗਾੜੇ ਕੁੱਟੇ ਜਾਂਦੇ ਨੇ, ਇਸ ਕਰਕੇ ਉਸਨੇ ਰਣਭੇਰੀਆਂ ਵਜਾਉਂਦੇ ਹੋਏ ਔਰ ਨਗਾੜੇ ਕੁੱਟਦਿਆਂ ਹੋਇਆਂ ਉਸਨੇ ਪੰਜਾਬ ਵਿੱਚ ਅਟਕ ਦੇ ਰਾਹੀਂ ਪ੍ਰਵੇਸ਼ ਕੀਤਾ। ਵਹਿ ਪਏ ਪੰਜਾਬੇ ਪਸ ਨੇ, ਉਹਨਾਂ ਨੂੰ ਪਤਾ ਸੀ ਪੰਜਾਬ ਜੋ ਹੈ ਇਹ ਹਿੰਦੁਸਤਾਨ 'ਤੇ ਹਮਲਾ ਕਰਨ ਦਾ ਰਸਤਾ ਹੈ ਔਰ ਉਹ ਦਰਿਆ ਦੀ ਤਰ੍ਹਾਂ, ਇੱਕ ਹੜ੍ਹ ਦੀ ਤਰ੍ਹਾਂ ਇਸ ਪੰਜਾਬ ਵੱਲ ਨੂੰ ਚੱਲ ਪਏ। ਉਹਨਾਂ ਨੂੰ ਪਤਾ ਪੰਜਾਬ ਇਸ ਪਾਸੇ ਹੈ, ਬੜਾ ਖੁਸ਼ਹਾਲ ਪ੍ਰਾਂਤ ਹੈ, ਲੋਕ ਬੜੇ ਚੰਗੇ ਖਾਂਦੇ ਪੀਂਦੇ ਨੇ, ਚਲੋ ਹੁਣ ਪੰਜਾਬ ਤੋਂ ਲੁੱਟਮਾਰ ਸ਼ੁਰੂ ਕਰਦੇ ਹਾਂ। ਵਹਿ ਪਏ ਪੰਜਾਬੇ ਪਸ ਨੇ, ਪੰਜਾਬ ਦੇ ਪਾਸੇ ਉਹ ਦਰਿਆ ਵਾਂਗੂ ਵਹਿ ਤੁਰੇ, ਹੜ੍ਹ ਵਾਂਗੂ ਵਹਿ ਤੁਰੇ ਪੂਰੀ ਦੀ ਪੂਰੀ ਫੌਜ। ਸਹਿ ਮਾਰੇ ਮੁੱਠੇ, ਮਾਰਨਾ ਦਾ ਮਤਲਬ ਕਤਲ ਕਰ ਦੇਣਾ, ਮੁੱਠਣਾ ਦਾ ਮਤਲਬ ਲੁੱਟ ਲੈਣਾ, ਅਤੇ ਉਹਨਾਂ ਨੇ ਸੈਂਕੜੇ ਬੰਦਿਆਂ ਦਾ ਕਤਲ ਕੀਤਾ ਔਰ ਸੈਂਕੜਿਆਂ ਨੇ ਉਹਨਾਂ ਨੇ ਲੁੱਟ ਲਿਆ ਨਾਦਰ ਸ਼ਾਹ ਦੀ ਫੌਜ ਨੇ। ਤੀਜੀ ਲਾਈਨ ਹੈ, ਖੱਟਕ ਘੇਬੇ ਗਹਿ ਖੜੇ ਪੈ ਭੈਣੀ ਲੁੱਟੇ। ਇਹ ਜੋ ਨਾਮ ਹੈ ਬੜੇ ਅਜੀਬ ਹੈ, ਖੱਟਕ ਹੈ, ਘੇਬੇ ਹੈ, ਗਹਿ ਖੜੇ ਔਰ ਭੈਣੀ ਹੈ, ਇਹ ਜਾਤਾਂ ਦੇ ਨਾਮ ਨੇ, ਉਹ ਕਬੀਲੇ ਨੇ ਜਿਹੜੇ ਇਸ ਸੀਮਾਂਤ ਵਿੱਚ, ਪ੍ਰਾਂਤਾਂ ਵਿੱਚ ਯਾਨੀ ਪੰਜਾਬ ਦੇ ਬਾਰਡਰ ਦੇ ਇਲਾਕੇ ਵਿੱਚ ਜੋ ਕਬੀਲੇ ਰਹਿੰਦੇ ਸੀ ਔਰ ਬੜੇ ਜ਼ੋਰਾਵਰ ਸੀ, ਬੜੇ ਦਲੇਰ ਸੀ, ਸਭ ਤੋਂ ਪਹਿਲੇ ਉਹਨਾਂ 'ਤੇ ਹਮਲਾ ਕਰਕੇ ਉਹਨਾਂ ਨੂੰ ਢਾਹ ਲਿਆ, ਉਹਨਾਂ ਨੂੰ ਹਰਾ ਦਿੱਤਾ। ਕਿਸਨੇ? ਨਾਦਰ ਸ਼ਾਹ ਨੇ। ਕਈ ਜਗ੍ਹਾ 'ਤੇ ਪੰਜਾਬ ਕਿਹੜਾ ਦਰਿਆ ਪਾਰ ਕੀਤਾ? ਅਟਕ ਦਰਿਆ ਪਾਰ ਕੀਤਾ। ਖੱਟਕ ਘੇਬੇ ਗਹਿ ਖੜੇ ਪੈ ਭੈਣੀ ਲੁੱਟੇ, ਉਸਨੇ ਇਕਦਮ ਹਮਲਾ ਕਰਕੇ ਪੈ ਕੇ ਖਟਕਾਂ ਨੂੰ, ਘੇਬਿਆਂ ਨੂੰ, ਗਹਿ ਖੜਿਆਂ ਨੂੰ ਔਰ ਭੈਣੀਆਂ ਨੂੰ ਲੁੱਟ ਲਿਆ, ਉਹਨਾਂ ਦਾ ਬੜਾ ਨੁਕਸਾਨ ਕੀਤਾ। ਕੋਹ ਪੰਜਾਹ ਚੁੜੱਤਣੀ, ਇੱਥੇ ਤੁਹਾਡੀ ਬੁੱਕ ਵਿੱਚ, ਕਿਤਾਬ ਵਿੱਚ ਜੋ ਛਪੀ ਹੈ ਸਕੂਲ ਸਿੱਖਿਆ ਬੋਰਡ ਵੱਲੋਂ, ਉਹ 'ਚ ਪੰਜਾਬ ਲਿਖਿਆ, ਇਹਨੂੰ ਠੀਕ ਕਰ ਲੈਣਾ। ਇਹ ਪੰਜਾਹ ਕੋਹ ਯਾਨੀ 50 ਕਿਲੋਮੀਟਰ ਮਾਈਲਸ ਤੱਕ, ਚੁੜੱਤਣੀ ਦਾ ਮਤਲਬ ਚੌੜੇ ਬਣ ਯਾਨੀ ਫੈਲਾਅ ਵਿੱਚ, ਪੰਜਾਹ ਚੁੜੱਤਣੀ ਯਾਨੀ ਇੰਨੀ ਜ਼ਿਆਦਾ ਉਹਦੀ ਫੌਜ ਸੀ ਵੀ ਉਸਨੇ ਇੰਨੀ ਲੁੱਟਮਾਰ ਕੀਤੀ, ਜੋ ਉਹਦਾ ਫੌਜ ਦਾ ਦਾਇਰਾ ਸੀ ਨਾ, ਜੋ ਲੁੱਟਮਾਰ ਦਾ ਏਰੀਆ ਸੀ, 50 ਕੋਸ ਤੱਕ ਉਹ ਚੌੜੀ ਜਿਹੜੀ ਲੁੱਟਮਾਰ ਕਰਦੇ ਪੰਜਾਬ 'ਚ ਵੜ ਰਹੇ ਸੀ। ਕੋਹ ਪੰਜਾਹ ਚੁੜੱਤਣੀ ਲੜ ਆਹੁਣ ਛੁੱਟੇ, ਉਹਨੇ ਲੜ ਲੜ ਕੇ ਉਹਨਾਂ ਦੇ ਆਹੂ ਲਾ ਦਿੱਤੇ। ਇਹਨਾਂ ਕਬੀਲਿਆਂ ਦੀ ਗੱਲ ਕਰਦਾ ਹੈ ਵੀ ਜਿਹੜੇ ਕਬੀਲੇ ਬੜੇ ਦਲੇਰ ਸੀ, ਬੜੇ ਜਾਂਬਾਜ਼ ਸੀ, ਪੰਜਾਬ ਕਿਸੇ ਨੂੰ ਵੜਨੇ ਦਿੰਦੇ ਸੀ, ਪਰ ਨਾਦਰ ਸ਼ਾਹ ਦੀ ਫੌਜ ਇੰਨੀ ਜ਼ਿਆਦਾ ਵਿਸ਼ਾਲ ਸੀਗੀ, ਇੰਨੇ ਜ਼ਿਆਦਾ ਵਿਸ਼ਾਲ ਏਰੀਏ 'ਤੇ ਫੈਲ ਗਈ ਖੇਤਰ ਵਿੱਚ ਕਿ ਲੜ ਆਹੁਣ ਛੁੱਟੇ, ਲੜ ਕੇ ਉਹਨਾਂ ਦੇ ਆਹੂ ਛੁਟਾ ਦਿੱਤੇ। ਆਹੂ ਛੁਟਾਉਣ ਦਾ ਮਤਲਬ ਬਹੁਤ ਬੁਰੀ ਤਰ੍ਹਾਂ ਮਾਰ ਮਾਰਨਾ। ਇਹ ਸੀ ਨਾਦਰ ਸ਼ਾਹ ਦਾ ਹਮਲਾ ਪੰਜਾਬ 'ਚ, ਪਹਿਲਾ ਹਮਲਾ ਜਿਹੜਾ 1 ਮਈ 1738 ਨੂੰ ਹੋਇਆ। ਅੱਗੇ ਲਿਖਿਆ ਅਗਲੀ ਲਾਈਨ 'ਚ, ਡੇਰੇ ਉੱਤੇ ਜਹਿਲਮੀ ਆਣ ਲੰਬੂ ਛੁੱਟੇ। ਫਿਰ ਜਿਹੜਾ ਸਭ ਤੋਂ ਅਮੀਰ ਇਲਾਕਾ, ਸਭ ਤੋਂ ਦਲੇਰ ਏਰੀਆ ਸੀ, ਉਹ ਸੀ ਡੇਰਾ ਗਾਜ਼ੀ ਖਾਂ। ਇਹ ਵੀ ਇਸ ਇਲਾਕੇ 'ਚ ਉਹਦੇ ਰਸਤੇ 'ਚ ਆਇਆ। ਬਹੁਤ ਵੱਡੇ ਲੋਕ ਇਸ, ਬੜੇ ਅਮੀਰ ਲੋਕ ਰਹਿੰਦੇ ਸੀ, ਸਭ ਤੋਂ ਪਹਿਲੇ ਇਸ ਸ਼ਹਿਰ ਨੂੰ ਲੁੱਟਿਆ, ਫਿਰ ਉਸਨੂੰ ਲਾਂਬੂ ਲਾ ਦਿੱਤਾ। ਲਾਂਬੂ ਦਾ ਮਤਲਬ ਅੱਗ ਦੀ ਭੇਟਾ ਕਰਦਾ ਯਾਨੀ ਸਾੜ ਕੇ ਉਸ ਗਾਜ਼ੀ ਖਾਂ ਡੇਰੇ ਨੂੰ ਸੁਆਹ ਕਰ ਦਿੱਤਾ। ਡੇਰੇ ਉੱਤੇ ਜਹਿਲਮੀ ਯਾਨੀ ਜਹਿਲਮ ਨਦੀ ਦੇ ਕਿਨਾਰੇ 'ਤੇ ਜੋ ਡੇਰਾ ਗਾਜ਼ੀ ਖਾਂ ਦਾ ਬਹੁਤ ਵੱਡਾ ਇੱਕ ਵਿਸ਼ਾਲ ਖੇਤਰ ਸੀਗਾ, ਜੋ ਨਗਰ ਸੀਗਾ, ਆਣ ਲੰਬੂ, ਲੰਬੂ ਦਾ ਮਤਲਬ ਲਾਂਬੂ ਯਾਨੀ ਅੱਗ, ਯਾਨੀ ਉਸਨੂੰ ਅੱਗ ਦੇ ਹਵਾਲੇ ਕਰਤੇ, ਸਾੜ ਕੇ ਸੁਆਹ ਕਰ ਦਿੱਤਾ।
ਪਰ ਖਬਰਾਂ ਦਿੱਲੀ ਪਹੁੰਚੀਆਂ, ਸੁਣ ਜਿਗਰੇ ਫੁੱਟੇ, ਇੱਥੇ ਜਿਗਰੇ ਛੁੱਟੇ ਨਹੀਂ, ਇੱਥੇ ਫੁੱਟ ਗਏ, ਯਾਨੀ ਉਹਨਾਂ ਦੇ ਹੌਂਸਲੇ ਟੁੱਟ ਗਏ ਜਦੋਂ ਦਿੱਲੀ ਦੇ ਲੋਕਾਂ ਨੇ, ਕਿਉਂਕਿ ਦਿੱਲੀ ਸਭ ਤੋਂ ਵੱਡਾ ਟਾਰਗੇਟ ਸੀ, ਕਿਉਂਕਿ ਦਿੱਲੀ ਵਿੱਚ ਪੂਰੀ ਬਾਦਸ਼ਾਹ ਦਾ ਕੇਂਦਰੀ ਸਥਾਨ ਸੀ, ਸਾਰੀ ਬਾਦਸ਼ਾਹ ਹਿੰਦੁਸਤਾਨ ਦੀ ਦਿੱਲੀ ਤੋਂ ਚੱਲਦੀ ਸੀ, ਪੁਰਾਣੇ ਕਿਲਿਆਂ ਵਿੱਚ ਜੋ ਵੀ ਉਸ ਸਮੇਂ ਦੇ ਕਿਲੇ ਸੀ ਉਹਨਾਂ 'ਚ ਬਾਦਸ਼ਾਹ ਨਿਵਾਸ ਕਰਦੇ ਸੀ, ਔਰ ਉੱਥੋਂ ਸਾਰੇ ਹਿੰਦੁਸਤਾਨ ਦਾ ਜਿਹੜਾ ਸੀ ਨਾ ਉਹ ਕੰਟਰੋਲ ਚਲਾਇਆ ਜਾਂਦਾ ਸੀ, ਉਸਨੂੰ ਕਾਬੂ ਕੀਤਾ ਜਾਂਦਾ ਸੀ। ਹੁਣ ਜਦੋਂ ਵੀ ਦਿੱਲੀ ਇਹ ਖਬਰਾਂ ਪਹੁੰਚੀਆਂ, ਨਾਦਰ ਸ਼ਾਹ ਅਟਕ ਪਾਰ ਕਰਕੇ ਬੜੀ ਮਾਰੋ ਮਾਰ ਕਰਦਾ, ਮਾਰ ਕਾਟ ਕਰਦਾ, ਲੁੱਟ ਮਾਰ ਕਰਦਾ ਔਰ ਸਾੜਦਾ ਹੋਇਆ ਆ ਰਿਹਾ ਹੈ, ਤਾਂ ਦਿੱਲੀ ਦੇ ਜੋ ਹੁਕਮਰਾਨ ਸੀ ਉਹਦੇ ਜਿਗਰੇ ਛੁੱਟ ਗਏ, ਇਹਦਾ ਮਤਲਬ ਉਹਦੇ ਹੌਂਸਲੇ ਟੁੱਟ ਗਏ। ਹੁਣ ਅਸੀਂ ਵੇਖ ਰਹੇ ਹਾਂ ਕਿ ਜਦੋਂ ਰਾਵੀ ਤੱਕ ਪਹੁੰਚ ਗਏ, ਅਟਕ ਦਰਿਆ ਪਾਰ ਕੀਤਾ, ਬਹੁਤ ਜ਼ੋਰਦਾਰ ਹਮਲਾ ਕੀਤਾ, ਹੁਣ ਰਾਵੀ ਦੇ ਕਿਨਾਰੇ ਜੋ ਡੇਰਾ ਗਾਜ਼ੀ ਖਾਂ ਉਸ 'ਤੇ ਹਮਲਾ ਕਰਕੇ ਉਸਨੂੰ ਅੱਗ ਦੇ ਹਵਾਲੇ ਕਰ ਦਿੱਤਾ, ਉਸ ਤੋਂ ਬਾਅਦ ਰਾਵੀ ਕੰਢੇ 'ਤੇ ਕਿਹੜੀ ਲੜਾਈ ਹੋਈ, ਦਿੱਲੀ ਦਾ ਬਾਦਸ਼ਾਹ ਜ਼ਕਰੀਆ ਖਾਨ, ਨਵਾਬ ਖਾਨ ਬਹਾਦਰ ਕਿਸ ਤਰ੍ਹਾਂ ਆਪਣੇ ਸਾਰੇ ਇਲਾਕਿਆਂ ਵਿੱਚ ਫੈਲੇ ਮੁਗਲੀਆ ਸਰਦਾਰਾਂ ਨੂੰ ਚੈਲੰਜ ਕਰਦਾ, ਕਿਉਂਕਿ ਉਹ ਸਾਰੇ ਨਸ਼ੇ ਵਿੱਚ ਪੈ ਕੇ, ਆਪਣੀਆਂ ਸ਼ਾਨਾਂ ਵਿੱਚ ਪੈ ਕੇ, ਆਪਣੇ ਐਸ਼ੋ ਆਰਾਮ, ਆਪਣੀਆਂ ਅਯਾਸ਼ੀਆਂ ਵਿੱਚ ਪੈ ਕੇ, ਆਪਣੇ ਫਰਜ਼ਾਂ ਨੂੰ ਭੁੱਲ ਕੇ ਕਿਸ ਤਰ੍ਹਾਂ ਹਿੰਦੁਸਤਾਨ ਨੂੰ ਗੁਲਾਮ ਬਣਾਉਣ ਦੇ ਲਈ ਬੇਪਰਵਾਹ ਨੇ, ਬਿਲਕੁਲ ਬੇਫਿਕਰ ਹੋਏ ਨੇ, ਉਹਨਾਂ ਨੂੰ ਲਲਕਾਰਦਾ ਖਾਨ ਬਹਾਦਰ, ਨਵਾਬ ਖਾਨ ਬਹਾਦਰ ਯਾਨੀ ਜ਼ਕਰੀਆ ਖਾਨ। ਅਤੇ ਇਹ ਸਾਰੀ ਜੋ ਗੱਲ ਹੈ ਇਹ ਦਿੱਲੀ ਔਰ ਦੂਸਰੇ ਪਾਸੇ ਨਾਦਰ ਸ਼ਾਹ ਦੋਨਾਂ ਦੀਆਂ ਦ੍ਰਿਸ਼ਾਂ ਨੂੰ ਇੱਕੋ ਵਾਰ ਦਿਖਾਉਂਦੀ ਹੈ। ਰਾਵੀ ਕੰਢੇ ਦੀ ਲੜਾਈ ਇਸਦਾ ਟਾਈਟਲ ਹੈ, ਹੈਡਿੰਗ ਹੈ ਸਹਿ ਜਾਤੀ ਸਾਨ ਮਿਸਰੀਆਂ ਲਈ ਉਹਨੇ ਸੂਤ ਦਾ ਮਤਲਬ ਖਿੱਚ ਲਈਆਂ, ਸਹਿ ਜਾਤੀ ਕਹਿੰਦੇ ਸੂਰਮਿਆਂ ਨੇ, ਸਾਨ ਕਹਿੰਦੇ ਫੌਲਾਦੀ ਔਰ ਮਿਸਰੀਆਂ ਦਾ ਮਤਲਬ ਤਲਵਾਰਾਂ। ਅਸੀਂ ਚੰਡੀ ਦੀ ਵਾਰ 'ਚ ਪੜਿਆ ਸੀ ਵੀ ਦੁਰਗਾ, ਰਾਖਸ਼ ਖਾਣੀ, ਚੰਡੀ ਔਰ ਕਿਰਪਾਣੀ, ਇਹ ਜੋ ਸਾਰੇ ਤਲਵਾਰ ਦੇ ਨਾਂ ਨੇ, ਇੱਥੇ ਤਲਵਾਰ ਦਾ ਇੱਕ ਹੋਰ ਨਾਮ ਆਇਆ ਮਿਸਰੀ, ਯਾਨੀ ਮਿਸਰੀ ਤਲਵਾਰ ਨੂੰ ਕਿਹਾ ਜਾਂਦਾ ਹੈ। ਬਈ ਹੁਣ ਸਹਿ ਜਾਤੀ ਯਾਨੀ ਹਿੰਦੁਸਤਾਨ ਦੇ ਜੋ ਬਹਾਦਰ ਸੂਰਮੇ ਹੈ, ਜਿਹੜੇ ਕਿ ਪਠਾਣਾ ਦੀ ਸਲਤਨਤ ਹਿੰਦੁਸਤਾਨ ਵਿੱਚ ਹੈ, ਔਰ ਜੋ ਬਾਹਰੋਂ ਜੋ ਦੂਸਰੀ ਨਾਦਰ ਸ਼ਾਹ ਆ ਰਿਹਾ ਹੈ ਉਸ ਦਾ ਜਿਹੜਾ ਮੁਕਾਬਲਾ ਹੋ ਰਿਹਾ, ਹੁਣ ਜਿਹੜੇ ਇੱਥੇ ਦੇ ਸੂਰਮੇ ਨੇ ਉਹਨਾਂ ਨੇ ਆਪਣੀਆਂ ਮਿਸਰੀਆਂ ਸਹਿ ਜਾਤੀ ਦਾ ਮਤਲਬ ਸੂਰਮਿਆਂ ਨੇ ਫੌਲਾਦੀ ਤਲਵਾਰਾਂ ਸੂਤ ਲਈਆਂ, ਖਿੱਚ ਲਈਆਂ, ਸਹਿ ਜਾਤੀ ਸਾਨ ਮਿਸਰੀਆਂ ਲਈ ਉਹਨੇ ਸੂਤ, ਵੀ ਮਿਸਰੀਆਂ ਯਾਨੀ ਤਲਵਾਰਾਂ ਉਹਨਾਂ ਸੂਰਮਿਆਂ ਨੇ ਫੌਲਾਦੀ ਤਲਵਾਰਾਂ ਖਿੱਚ ਲਈਆਂ, ਜੰਗ ਦੀ ਲੜਾਈ ਤਿਆਰੀ ਸ਼ੁਰੂ ਕਰ ਦਿੱਤੀ ਹੈ। ਮਾਰਨ ਤੇਗਾਂ ਗੁਰਜੀਆਂ ਖਾਸੇ ਲਜਪੂਤ, ਹੁਣ ਜੋ ਰਾਜਪੂਤ ਉਸ ਫੌਜ ਵਿੱਚ ਸੀ, ਉਹ ਰਾਜਪੂਤ ਆਪਣੀ ਬਹਾਦਰੀ ਕਰਕੇ ਪ੍ਰਸਿੱਧ ਸੀ, ਉਹਨਾਂ ਰਾਜਪੂਤਾਂ ਨੇ ਆਪਣੀਆਂ ਤੇਗਾਂ ਔਰ ਆਪਣੀਆਂ ਗੁਰਜੀਆਂ, ਤੇਗ ਇਸ ਨੂੰ ਕਹਿੰਦੇ ਔਰ ਗੁਰਜੀ ਇਸ ਤਰ੍ਹਾਂ ਦਾ ਜਿਹੜਾ ਗਧਾ ਜਿਸਨੂੰ ਹਨੂੰਮਾਨ ਦੇ ਗਧੇ ਦੇ ਤੌਰ 'ਤੇ ਵੀ ਕੀਤਾ ਜਾਂਦਾ, ਪਰ ਜੰਗ ਦੇ ਵਿੱਚ ਇਸ ਤੋਂ ਛੋਟੇ ਗਧੇ ਵੀ ਇਸਤੇਮਾਲ ਕੀਤੇ, ਜਿਹਨਾਂ ਵਿੱਚ ਤਲਵਾਰ ਵਰਗੀ ਹਿਲਟ ਯਾਨੀ ਮੁੱਠ ਹੁੰਦੀ ਹੈ ਅਤੇ ਉਸਨੂੰ ਚਲਾ ਕੇ ਦੁਸ਼ਮਣ ਦੇ ਸਿਰ 'ਤੇ ਵਾਰ ਕੀਤਾ ਜਾਂਦਾ, ਸਿਰ ਨੂੰ ਫਿਹਾ ਜਾਂਦਾ ਹੈ। ਹੁਣ ਇੱਥੇ ਮਾਰਨ ਤੇਗਾਂ ਗੁਰਜੀਆਂ ਖਾਸੇ ਲਜਪੂਤ, ਵੀ ਜੋ ਲਜਪੂਤ ਸੀ ਉਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਤੇਗਾਂ ਅਤੇ ਗੁਰਜੀਆਂ ਨਹੀਂ ਇਸ ਤਰ੍ਹਾਂ ਦੀਆਂ ਗੁਰਜੀਆਂ ਨਾਲ ਹਲਾਕ ਕਰ ਦਿੱਤਾ, ਮਾਰ ਦਿੱਤਾ। ਜੰਗ ਸ਼ੁਰੂ ਹੈ, ਰਾਵੀ ਦੇ ਕੰਢੇ ਜੰਗ ਪੱਖੀ ਹੋਈ ਹੈ, ਔਰ ਜੋ ਭਾਰਤੀ ਸੈਨਾ ਦੇ ਭਾਰਤ ਵੱਲੋਂ ਜੋ ਸੂਰਮੇ ਨੇ ਔਰ ਜੋ ਰਾਜਪੂਤ ਲਜਪੂਤ ਲਿਖੇ ਨਹੀਂ ਰਾਜਪੂਤ ਸੂਰਮੇ, ਉਹਨਾਂ ਨੇ ਮੁਕਾਬਲਾ ਸ਼ੁਰੂ ਕਰ ਦਿੱਤਾ। ਖਾ ਗੁਰਜੀ ਤੇਗਾਂ ਡਿੱਗ ਪਏ, ਹੁਣ ਜੋ ਗੁਰਜੀਆਂ ਔਰ ਤੇਗਾਂ ਚੱਲ ਰਹੀਆਂ ਨੇ, ਗਧੇ ਚੱਲ ਰਹੇ ਨੇ, ਉਹਨਾਂ ਨੂੰ ਚੋਟ ਖਾ ਕੇ ਉਹਨਾਂ ਦੀ ਹੋ ਗਏ ਵਿਭੂਤ। ਵਿਭੂਤ ਕਹਿੰਦੇ ਆ ਮਿੱਟੀ ਨੂੰ, ਸਵਾਹ ਨੂੰ ਕਹਿੰਦੇ ਆ, ਵੀ ਉਹ ਜਿਹੜੇ ਦੁਸ਼ਮਣ ਜਿਹੜੇ ਨਾਦਰ ਸ਼ਾਹ ਦੇ ਫੌਜੀ ਹਮਲਾਵਰ ਨੇ ਉਹ ਇਹਨਾਂ ਦੀਆਂ ਗੁਰਜੀਆਂ ਔਰ ਤੇਗਾਂ ਦੀਆਂ ਸੱਟਾਂ ਖਾ ਕੇ ਹੋ ਗਏ ਵਿਭੂਤ। ਖਾ ਗੁਰਜੀ ਤੇਗਾਂ ਡਿੱਗ ਪਏ, ਵੀ ਜੋ ਦੁਸ਼ਮਣ ਨੇ ਉਹ ਇੱਥੇ ਦੇ ਸਿਪਾਹੀਆਂ ਦੀਆਂ, ਰਾਜਪੂਤਾਂ ਦੀਆਂ, ਹੋਰ ਬਹਾਦਰਾਂ ਦੀਆਂ ਤੇਗਾਂ ਅਤੇ ਗੁਰਜੀਆਂ ਦੀ ਸੱਟ ਖਾ ਕੇ ਜ਼ਮੀਨ 'ਤੇ ਡਿੱਗਦੇ ਨੇ, ਹੋ ਗਏ ਵਿਭੂਤ। ਉਹ ਡਿੱਗਦੇ ਸਰ ਵਿਭੂਤ ਯਾਨੀ ਮਿੱਟੀ ਹੋ ਗਏ, ਯਾਨੀ ਖਤਮ ਹੋ ਗਏ, ਮਾਰੇ ਗਏ। ਜਿਵੇਂ ਖਾਤ ਧੂਰਾ ਡਿੱਗ ਪਏ ਜੋਗੀ ਅਵਧੂਤ, ਇੱਥੇ ਜਿੱਦਾਂ ਗੁਰੂ ਗੋਬਿੰਦ ਸਿੰਘ ਜੀ ਉਹ ਕਹਿੰਦੇ ਨਾ ਵੀ ਜਟਾਂ ਵਾਲੇ ਜਿਹੜੇ ਸਾਧੂ ਹੈ ਨਸ਼ਾ ਪਾ ਕੇ ਖਾ ਕੇ ਪੀ ਕੇ ਔਰ ਜ਼ਮੀਨ 'ਤੇ ਲੋਟਦੇ ਨੇ ਔਰ ਬੇਹੋਸ਼ ਪਏ ਨੇ, ਇਸ ਤਰ੍ਹਾਂ ਜੋ ਨਜ਼ਾਬਤ ਹੈ ਇਹ ਵੀ ਉਸੇ ਬਿੰਬ ਨੂੰ, ਉਸੇ ਪ੍ਰਤੀਕ ਨੂੰ ਵਰਤਦੇ ਨੇ ਕਿ ਜਿਸ ਤਰ੍ਹਾਂ ਜਿਵੇਂ ਦਾ ਮਤਲਬ ਜਿਸ ਤਰ੍ਹਾਂ ਧਤੂਰਾ ਨਸ਼ੇ ਵਾਲਾ, ਧਤੂਰਾ ਇਹ ਵਾਲਾ ਹੁੰਦਾ ਹੈ, ਧਤੂਰਾ ਖਾ ਕੇ ਜੋ ਜੋਗੀ ਔਰ ਅਵਧੂਤ ਸੰਨਿਆਸੀ ਨੇ ਉਹ ਆਪਣੇ ਨਸ਼ੇ ਵਿੱਚ ਮਸਤ ਹੋ ਕੇ ਜ਼ਮੀਨਾਂ 'ਤੇ ਲੇਟ ਜਾਂਦੇ ਨੇ, ਜੋ ਦੁਸ਼ਮਣ ਫੌਜ ਦੇ ਸਿਪਾਹੀ ਨੇ ਗੁਰਜਿਸਤਾਨ ਯਾਨੀ ਗੁਰਜੀਆਂ ਦਾ ਮਤਲਬ ਗੁਰਜਿਸਤਾਨ ਤੋਂ ਜੋ ਸਿਪਾਹੀ ਹਮਲਾ ਕਰਨ ਲਈ ਆਏ ਸਨ ਉਹ ਹੁਣ ਸੱਟ ਖਾ ਕੇ ਉਹ ਹੁਣ ਮੌਤ ਦੇ
ਅਗੋਸ਼ ਵਿੱਚ ਪਏ ਨੇ ਮੈਦਾਨ ਵਿੱਚ, ਜਿੱਦਾਂ ਕੋਈ ਨਸ਼ਾ ਕਰਕੇ ਸਾਧੂ ਲੰਮੇ ਪਏ ਹੁੰਦੇ ਹੈ। ਇੱਥੇ ਇੱਕ ਹੋਰ ਗੱਲ ਲਿਖਣ ਵਾਲੀ ਹੈ, ਅਸੀਂ ਲਿਖਿਆ ਮਾਰਨ ਤੇਗਾਂ ਗੁਰਜੀਆਂ। ਇੱਥੇ ਗੁਰਜੀਆਂ, ਇਸ ਨੂੰ ਵੀ ਗੁਰਜੀ ਨੂੰ ਕਿਹਾ ਜਾਂਦਾ ਹੈ, ਔਰ ਗੁਰਜੀ ਗੁਰਜਿਸਤਾਨ ਦੇ ਸਿਪਾਹੀ ਵੀ ਨੇ, ਜਿਹੜੇ ਕਿ ਨਾਦਰ ਸ਼ਾਹ ਦੇ ਇਲਾਕੇ ਦੇ ਗੁਰਜਿਸਤਾਨ ਦੇ ਬਹੁਤ ਬਹਾਦਰ ਸਿਪਾਹੀ ਨੇ, ਹਿੰਦੁਸਤਾਨ ਨੂੰ ਲੁੱਟਣ ਲਈ ਆਏ ਨੇ। ਇੱਥੇ ਗੁਰਜੀਆਂ ਦਾ ਮਤਲਬ ਹੈ ਗੁਰਜਿਸਤਾਨ ਦੇ ਸਿਪਾਹੀ, ਇੱਥੇ ਗੁਰਜੀ ਦਾ ਮਤਲਬ ਹੈ ਇਹ ਵਾਲਾ ਹਥਿਆਰ, ਇਸ ਨੂੰ ਖਾ ਕੇ ਉਹ ਜੰਗ ਦੇ ਮੈਦਾਨ ਵਿੱਚ ਮਰ ਗਏ ਨੇ, ਉਹ ਲੇਟ ਗਏ ਨੇ, ਜਿੱਦਾਂ ਕੋਈ ਨਸ਼ੇ ਵਾਲੇ ਸਾਧੂ ਪਏ ਹੋਣ। ਮਦਦ ਰਹੀ ਨਵਾਬ ਦੀ ਤਾਂ ਜੰਗ ਮਕੂਫ। ਹੁਣ ਹੋਇਆ ਕਿ ਵੀ ਜੇ ਕਿਤੇ ਨਵਾਬ ਦੀਆਂ ਇਸ ਫੌਜ ਨੂੰ ਮਦਦ ਮਿਲ ਜਾਂਦੀ ਤਾਂ ਜੰਗ ਅੱਜ ਹੀ ਖਤਮ ਹੋ ਜਾਂਦੀ, ਪਰ ਕਿਉਂਕਿ ਪਿੱਛੋਂ ਅਚਾਨਕ ਹਮਲਾ ਹੋਇਆ, ਅਟਕ ਪਾਰ ਕਰਕੇ ਰਾਵੀ ਦੇ ਕੰਢੇ ਡੇਰਾ ਗਾਜ਼ੀ ਖਾਨ ਨੂੰ ਫੂਕ ਦਿੱਤਾ, ਅਚਾਨਕ ਹੋਏ ਹਮਲੇ ਕਰਕੇ ਨਵਾਬ ਦੀ ਮਦਦ ਨਹੀਂ ਮਿਲ ਸਕੀ। ਨਵਾਬ ਦਾ ਮਤਲਬ ਹੈ ਨਵਾਬ ਖਾਨ ਬਹਾਦਰ, ਯਾਨੀ ਜ਼ਕਰੀਆ ਖਾਨ, ਜਿਹੜਾ ਕਿ ਹਿੰਦੁਸਤਾਨ ਦਾ ਹੁਕਮਰਾਨ ਹੈ। ਮਦਦ ਰਹੀ ਨਵਾਬ ਦੀ, ਜੇ ਨਵਾਬ ਦੀ ਕਿਤੇ ਮਦਦ ਰਹਿ ਜਾਂਦੀ, ਮਦਦ ਮਿਲ ਜਾਂਦੀ ਤਾਂ ਜੰਗ ਮਕੂਫ, ਤਾਂ ਜੰਗ ਬੰਦ ਹੋ ਜਾਂਦੀ, ਖਤਮ ਹੋ ਜਾਂਦੀ। ਪਰ ਇਹ ਜਿਹੜੀ ਜੰਗ ਸੀ ਉਹ ਮਦਦ ਨਾ ਮਿਲਣ ਕਰਕੇ ਹੋਰ ਭਖਦੀ ਗਈ, ਹੋਰ ਕਤਲੇਆਮ ਸ਼ੁਰੂ ਹੋ ਗਿਆ। ਫਿਰ ਸ਼ਾਹਦਰੇ ਦੇ ਕੀਤੀਆਂ ਪਠਾਣਾ ਲੂਟ, ਉਹਨਾਂ ਫਿਰ ਪਠਾਣਾ ਨੇ ਇੱਥੋਂ ਫਿਰ ਜਦੋਂ ਉਹ ਜਿੱਤ ਲਈ ਨਾ, ਉਦੋਂ ਨਵਾਬ ਦੀ ਮਦਦ ਨਹੀਂ ਪਹੁੰਚੀ। ਇਸ ਤੋਂ ਅੱਗੇ ਜਦੋਂ ਫੌਜਾਂ ਚੱਲੀਆਂ ਨਾਦਰ ਸ਼ਾਹ ਦੀਆਂ, ਅਤੇ ਉਹਨਾਂ ਨੇ ਸ਼ਾਹਦਰਾ ਜੋ ਇਸਲਾਮਾਬਾਦ ਦੇ ਨੇੜੇ ਹੈ ਉਸ ਦੇ ਉੱਤੇ ਲੁੱਟਮਾਰ ਸ਼ੁਰੂ ਕਰ, ਕਿਉਂਕਿ ਜੋ ਸ਼ਾਹਦਰਾ ਇਲਾਕਾ ਇਹ ਵੀ ਮੁਗਲਾਂ ਦਾ ਕੇਂਦਰ ਸੀ, ਔਰ ਬਹੁਤ ਵੱਡੀ ਇੱਥੇ ਸੈਨਿਕ ਸ਼ਕਤੀ ਸੀ, ਔਰ ਬਹੁਤ ਜ਼ਿਆਦਾ ਧਨਵਾਨ ਲੋਕ ਸ਼ਾਹਦਰੇ ਵਿੱਚ ਰਹਿੰਦੇ ਸੀ, ਇਸਲਾਮਾਬਾਦ ਵਿੱਚ ਹੈ। ਫਿਰ ਪਠਾਣਾ ਨੇ ਇਸਲਾਮਾਬਾਦ 'ਤੇ ਹਮਲਾ ਕਰਕੇ ਉਸ ਨੂੰ ਲੁੱਟ ਲਿਆ। ਇਸ ਤੋਂ ਪਹਿਲੇ ਗਾਜ਼ੀ ਖਾਨ, ਡੇਰਾ ਗਾਜ਼ੀ ਖਾਨ 'ਤੇ ਹਮਲਾ ਕੀਤਾ। ਹੁਣ ਅੱਗੇ ਗੱਲ ਚੱਲਦੀ ਹੈ, ਲੁੱਟਮਾਰ ਅੱਗੇ ਚੱਲਦੀ ਹੈ। ਨਵਾਬ ਖਾਨ ਬਹਾਦਰ ਫੌਜ ਨੂੰ ਘਰ ਹੋਸ਼ ਸੰਭਾਲੇ। ਹੁਣ ਇੱਥੇ ਪਤਾ ਲੱਗਾ ਵੀ ਦਿੱਲੀ ਤੱਕ ਖਬਰਾਂ ਪਹੁੰਚ ਗਈਆਂ ਵੀ ਉਹ ਪੰਜਾਬ ਨੂੰ ਪਾਰ ਕਰ ਰਹੇ ਨੇ, ਬੜਾ ਕਤਲੇਆਮ ਚੱਲ ਰਿਹਾ। ਉਹਨਾਂ ਨੇ ਇਹ ਜਾਤਾਂ ਨੂੰ, ਦਲੇਰ ਜਾਤਾਂ ਨੂੰ ਹਰਾ ਦਿੱਤਾ, ਬਹੁਤ ਜ਼ਿਆਦਾ ਜੋ ਉਹਨਾਂ ਨੇ ਮਾਰਕੱਟ ਮਚਾਈ ਹੈ। ਖਬਰਾਂ ਪਹੁੰਚ ਗਈਆਂ ਦਿੱਲੀ, ਔਰ ਜੋ ਖਾਨ ਬਹਾਦਰ ਜ਼ਕਰੀਆ ਖਾਨ ਸੀ ਉਸਨੇ ਆਪਣੀ ਫੌਜ ਨੂੰ, ਔਰ ਜੋ ਫੌਜਦਾਰ ਅਲੱਗ ਅਲੱਗ ਇਲਾਕਿਆਂ ਵਿੱਚ ਬਟਾਲੇ ਵਿੱਚ ਆ, ਜਿੱਦਾਂ ਲਾਹੌਰ ਹੈ, ਬਟਾਲਾ ਹੈ, ਸਰਹੰਦ ਹੈ, ਉਸ ਸਮੇਂ ਪੰਜਾਬ ਦੇ ਸੈਨਿਕ ਸ਼ਕਤੀ ਦੇ ਅੱਡੇ, ਸੈਨਿਕ ਸ਼ਕਤੀ ਦੇ ਜਿਹੜੇ ਸੀ ਨਾ ਮੁੱਖ ਕੇਂਦਰ ਸੀ, ਜਿਹੜੇ ਵੀ ਇੱਥੇ ਦੇ ਹਾਕਮ ਸੀ ਉਹਨਾਂ ਸਭ ਨੂੰ ਉਸਨੇ ਚਿੱਠੀ ਲਿਖ ਕੇ ਵੰਗਾਰਿਆ ਵੀ ਆਪਣੇ ਨਸ਼ੇ ਪੱਤੇ ਛੱਡ ਦਿਓ, ਆਪਣਾ ਨਾਚ ਗਾਣਾ ਛੱਡ ਦਿਓ, ਔਰ ਆਪਣੀਆਂ ਤਲਵਾਰਾਂ ਖਿੱਚ ਕੇ ਸਹੀ ਜਹਾਦੀਆਂ ਵਾਂਗ ਇਸ ਜੰਗ ਵਿੱਚ ਖੁਦ ਪਓ, ਨਹੀਂ ਤਾਂ ਜੋ ਤੁਸੀਂ ਐਸ਼ ਕਰ ਰਹੇ ਹੋ, ਜੋ ਕੀਮਤੀ ਜ਼ਰੀ ਦੇ ਕੱਪੜੇ ਪਾਉਂਦੇ ਹੋ, ਜੋ ਤੁਹਾਡੇ ਪ੍ਰਜਾ ਤੁਹਾਨੂੰ ਸਲਾਮਾ ਕਰਦੀ ਹੈ, ਟੈਕਸ ਭਰਦੀ ਹੈ, ਉਹ ਕੱਲ੍ਹ ਨਹੀਂ ਰਹਿਣੇ। ਫਿਰ ਤੁਸੀਂ ਨਾ ਕਹਿਣਾ ਵੀ ਅੱਜ ਸੀਗਾ ਔਰ ਕੱਲ੍ਹ ਨਹੀਂ ਸੀ। ਇਸ ਤਰ੍ਹਾਂ ਜੋ ਖਾਨ ਬਹਾਦਰ ਜ਼ਕਰੀਆ ਖਾਂ ਹੈ ਆਪਣੇ ਸਾਰੇ ਫੌਜਦਾਰਾਂ ਨੂੰ, ਹਾਕਮਾਂ ਨੂੰ ਉਹ ਵੰਗਾਰਦਾ ਹੈ। ਨਵਾਬ ਖਾਨ ਬਹਾਦਰ ਫੌਜ ਨੂੰ ਕਰ ਹੋਸ਼ ਸੰਭਾਲੇ, ਵੀ ਖਾਨ ਬਹਾਦਰ ਲਲਕਾਰ ਕੇ ਆਪਣੀ ਸਾਰੀ ਮੁਗਲੀਆ ਫੌਜ ਨੂੰ ਇਕੱਠਾ ਕਰਦਾ, ਕਹਿੰਦਾ ਤੁਸੀਂ ਹੋਸ਼ ਸੰਭਾਲੋ, ਤੁਸੀਂ ਜਾਗੋ, ਤੁਹਾਡੇ ਇਸ ਘਰ 'ਤੇ ਦੁਸ਼ਮਣਾਂ ਨੇ ਹਮਲਾ ਕਰਤਾ, ਨਾਦਰ ਸ਼ਾਹ ਦੀ ਫੌਜ ਨੇ ਗੁਰਜਿਸਤਾਨ ਤੋਂ ਆ ਕੇ, ਔਰ ਤੁਹਾਡੇ ਹੱਥ ਹੈ ਮੌਜ ਮਸਤੀਆਂ, ਮੌਜ ਆਨੰਦ ਬਹਾਰਾਂ ਰਹਿਣੀਆਂ ਨਹੀਂ, ਇਸ ਕਰਕੇ ਹੋਸ਼ ਸੰਭਾਲੇ। ਅਤੇ ਅੱਜ ਇਥਾਈ ਦਾ ਮਤਲਬ ਇੱਥੇ, ਅਤੇ ਅੱਜ ਇਥਾਈ ਲੋੜੀਆਂ ਜਿਹੜੇ ਬੁਰਕੀ ਪਾਲੇ, ਜਿਨ੍ਹਾਂ ਨੂੰ ਸਿਪਾਹੀਆਂ ਨੂੰ ਆਪਣੇ ਬੁਰਕੀਆਂ ਖਵਾ ਖਵਾ ਕੇ ਪਾਲਿਆ, ਜਿਹਨਾਂ ਨੂੰ ਮੈਂ ਸ਼ਾਂਤੀ ਦੇ ਸਮੇਂ ਵਿੱਚ ਆਪ ਮਦਦ ਕਰ ਕਰਕੇ ਉਹਨਾਂ ਨੂੰ ਪਾਲਿਆ, ਬੁਰਕੀਆਂ ਦਿੱਤੀਆਂ ਨੇ, ਯਾਨੀ ਮੈਂ ਉਹਨਾਂ ਨੂੰ ਸੰਭਾਲਿਆ ਹੈ, ਅੱਜ ਜਦੋਂ ਜੰਗ ਦੀ ਲੋੜ ਹੈ ਅਤੇ ਉਹ ਇੱਥੇ ਚਾਹੀਦੇ ਮੈਨੂੰ, ਇਹਦਾ ਮਤਲਬ ਉਹ ਜੰਗ ਦੇ ਮੈਦਾਨ ਵਿੱਚ ਇਥਾਈ ਇੱਥੇ ਚਾਹੀਦੇ ਨੇ। ਅਤੇ ਅੱਜ ਇਥਾਹੀ ਲੋੜੀਆਂ ਦਾ ਮਤਲਬ ਚਾਹੀਦੇ ਹਨ, ਅੱਜ ਇਥਾਹੀ ਲੋੜੀਆਂ ਜਿਹੜੇ ਬੁਰਕੀ ਪਾਲੇ, ਜਿਹਨਾਂ ਨੂੰ ਮੈਂ ਬੁਰਕੀਆਂ ਖਿਲਾ ਖਿਲਾ ਕੇ ਰੋਟੀਆਂ ਖਵਾ ਖਵਾ ਕੇ ਪਾਲਿਆ ਨਾ, ਹੁਣ ਸਿਪਾਹੀਆਂ ਦੀ ਅਸਲ, ਹੁਣ ਹਾਕਮਾਂ ਦੀ, ਹੁਣ ਫੌਜਦਾਰਾਂ ਦੀ ਅਸਲ ਪ੍ਰੀਖਿਆ ਦਾ ਸਮਾਂ ਹੈ। ਜੇ ਬਹਾਦਰ ਹੋ ਤਾਂ ਰਣ ਦੇ ਮੈਦਾਨ ਵਿੱਚ ਆਵੋ। ਅਤੇ ਲਿਖਿਆ ਦਿੱਤਾ ਕਾਸਦੇ ਕਹਿੰਦੇ, ਜਿਹੜਾ ਸੰਦੇਸ਼ ਲੈ ਕੇ ਜਾਂਦਾ ਹੈ ਉਹਨੂੰ ਲਿਖ ਕੇ ਦਿੱਤਾ ਰੁੱਕਾ, ਕਿਹਦੇ ਨਾਂ 'ਤੇ? ਬਟਾਲੇ ਦਾ ਹਾਕਮ ਜਿਹੜਾ ਸੀ ਹੁਕਮਰਾਨ, ਉਸਦੇ ਨਾਂ 'ਤੇ ਇੱਥੇ ਲਿਖਿਆ। ਅਤੇ ਲਿਖਿਆ ਦਿੱਤਾ ਕਾਸਦੇ, ਲਿਖ ਕੇ ਉਸਨੇ ਕਾਸਦ ਨੂੰ, ਯਾਨੀ ਉਸ ਡਾਕੀਏ ਨੂੰ, ਉਸ ਹਰਕਾਰੇ ਨੂੰ, ਉਸ ਸੰਦੇਸ਼ ਲੈ ਕੇ ਜਾਣ ਵਾਲੇ ਨੂੰ ਚਿੱਠੀ ਲਿਖ ਕੇ ਦਿੱਤੀ। ਅਤੇ ਲਿਖਿਆ ਦਿੱਤਾ ਕਾਸਦੇ, ਤੂੰ ਜਾ ਬਟਾਲੇ, ਉਹਨੂੰ ਕਿਹਾ ਵੀ ਤੂੰ ਇਹ ਚਿੱਠੀ ਲੈ ਜਾ ਔਰ ਬਟਾਲੇ ਪਹੁੰਚ, ਅਤੇ ਮੂੰਹੋਂ ਹਕੀਕਤ ਦੱਸਣੀ ਪਰਵਾਨਾ ਨਾਲੇ। ਪਰਵਾਨਾ ਕਹਿੰਦੇ ਜੋ ਸ਼ਾਹੀ ਹੁਕਮ ਲਿਖਿਆ ਹੁੰਦਾ ਹੁਕਮਨਾਮੇ, ਉਸਨੂੰ ਪਰਵਾਨਾ ਕਹਿ ਜਾਂਦਾ। ਨਾਲ ਦਾ ਪਰਵਾਨਾ ਹੱਥ 'ਚ ਫੜਾਈ, ਨਾਲ ਜ਼ਬਾਨਾਂ ਜ਼ਰੂਰ ਬੋਲੀ ਕਿ ਬਾਦਸ਼ਾਹ ਨੇ, ਯਾਨੀ ਕਿ ਖਾਨ ਬਹਾਦਰ ਜ਼ਕਰੀਆ ਨੇ ਤੁਹਾਨੂੰ ਇਹ ਔਡਰ ਦਿੱਤਾ, ਇਹ ਲਲਕਾਰਿਆ ਹੈ, ਤੂੰ ਮੂੰਹੋਂ ਹਕੀਕਤ ਦੱਸਣੀ, ਸਾਰੀ ਅਸਲੀਅਤ ਉਹਨਾਂ ਨੂੰ ਜਾ ਕੇ ਦੱਸਣੀ ਬਟਾਲੇ ਦੇ ਹਾਕਮਾਂ ਨੂੰ, ਪਰਵਾਨਾ ਨਾਲੇ ਤੇ ਜੋ ਮੇਰਾ ਪਰਵਾਨਾ ਜੋ ਚਿੱਠੀ ਲਿਖ ਕੇ ਦਿੱਤੀ ਹੈ ਇਹ ਉਹਨਾਂ ਦੇ ਹੱਥ ਵਿੱਚ ਫੜਾਈ, ਔਰ ਨਾਲ ਮੂੰਹੋਂ ਬਿਆਨ ਕਰੀ ਸਾਰੀ ਅਸਲੀ ਹਾਲਾਤ ਕਿੰਨੇ ਖਰਾਬ ਹੁੰਦੇ ਜਾ ਰਹੇ ਨੇ।
ਤੇ ਆਖੀ ਤੁਸੀਂ ਬਿਖਬਰੋ, ਬਿਖਬਰੋ ਦਾ ਮਤਲਬ ਤੁਸੀਂ ਬੇਖਬਰੋ, ਤੁਸੀਂ ਲਾਪਰਵਾਹ, ਤੁਸੀਂ ਬਿਲਕੁਲ ਪਰਵਾਹ ਨਹੀਂ ਕਰਦੇ, ਆਪਣੇ ਐਸ਼ ਵਿੱਚ ਪਏ ਹੋ, ਨਸ਼ਿਆਂ ਵਿੱਚ ਪਏ ਹੋ। ਅਤੇ ਆਖੀ ਤੁਸੀਂ ਬਿਖਬਰੋ ਮੁਲਕ 'ਤੇ ਬੈਠੇ ਮਤਵਾਲੇ, ਵੀ ਤੁਸੀਂ ਬੇਖਬਰ ਹੋ ਔਰ ਮਤਵਾਲੇ ਹੋ, ਨਸ਼ਿਆਂ ਵਿੱਚ ਗਰਕ ਹੋ ਔਰ ਤੁਹਾਡੇ ਮੁਲਕ 'ਤੇ ਹਮਲਾ ਹੋ ਗਿਆ ਹੈ। ਮੁਲਕ ਤੋਂ ਬੈਠੇ ਮਤਵਾਲੇ ਕਿੱਥੇ ਭਾਲੋਗੇ ਰਈਅਤਾਂ, ਰਈਅਤਾਂ ਦਾ ਮਤਲਬ ਪ੍ਰਜਾ, ਜਿਹੜੀ ਪ੍ਰਜਾ ਤੁਹਾਨੂੰ ਰੋਜ਼ ਦਿਹਾੜੀ ਆਪਣੇ ਟੈਕਸ ਭਰਦੀ ਹੈ, ਤੁਹਾਡਾ ਜੋ ਐਸ਼ ਹੈ, ਖਾਣ ਪਾਣ ਹੈ, ਕੱਪੜੇ ਨੇ, ਕੀਮਤੀ ਕੱਪੜੇ ਨੇ, ਉਹਨਾਂ ਦਾ ਖਰਚਾ ਪੂਰਾ ਕਰਦੀ ਹੈ ਟੈਕਸ ਦੇ ਦੇ ਕੇ। ਜੇ ਰਈਅਤਾਂ ਵੀ ਮਰ ਗਈਆਂ, ਤੁਸੀਂ ਵੀ ਮਾਰੇ ਗਏ, ਤੁਹਾਡੀ ਸਲਤਨਤ ਵੀ ਲੁੱਟੀ ਗਈ, ਤਾਂ ਫਿਰ ਕਿੱਥੋਂ ਲੱਭੋਗੇ, ਕਿੱਥੇ ਭਾਲੋਗੇ, ਕਿੱਥੇ ਲੱਭੋਗੇ ਰਈਅਤਾਂ? ਰਈਅਤ ਕਹਿੰਦੇ ਪ੍ਰਜਾ ਨੂੰ, ਜਿਹੜੀਆਂ ਭਟਕਦੀਆਂ ਸਨ ਹਾਲੇ, ਉਹ ਜਿਹੜੀਆਂ ਤੁਹਾਡੇ ਕੋਲ ਭਟਕਦੀਆਂ ਸੀ ਨਾ, ਤੁਹਾਡੇ ਅੱਗੇ ਆ ਕੇ ਟੈਕਸ ਭੇਟਾ ਕਰਦੀਆਂ ਸੀ, ਹੁਣ ਤੱਕ ਭਟਕਦੀਆਂ, ਤੁਹਾਡੇ ਤਰਲੇ ਲੈਂਦੀਆਂ, ਤੁਹਾਨੂੰ ਪੈਸੇ ਦਿੰਦੀਆਂ, ਤੁਹਾਨੂੰ ਟੈਕਸ ਦਿੱਤੀਆਂ, ਉਹ ਫਿਰ ਨਹੀਂ ਲੱਭਣੀਆਂ, ਕਿਉਂਕਿ ਫਿਰ ਸਭ ਖਤਮ ਹੋ ਜਾਣਾ। ਇਸ ਕਰਕੇ ਹੋਸ਼ ਸੰਭਾਲੋ, ਆਪਣੇ ਫਰਜ਼ ਪਛਾਣੋ। ਕਿੱਥੋਂ ਪਾਓਗੇ ਕੀਨ ਖਾਬ, ਇੱਥੇ ਕੀਮ ਖਾਬ ਵੀ ਹੁੰਦਾ, ਕੀਮ ਖਾਬ ਬਹੁਤ ਕੀਮਤੀ ਕੱਪੜਾ ਹੈ ਜਿਸ ਨੂੰ ਸੋਨੇ ਅਤੇ ਜ਼ਰੀ ਦੀ ਕਢਾਈ ਨਾਲ ਕੱਢਿਆ ਜਾਂਦਾ। ਫਿਰ ਜਿਹੜੇ ਨਵਾਬ ਨੇ, ਬਾਦਸ਼ਾਹ ਨੇ, ਵੱਡੇ ਅਮੀਰ ਲੋਕ ਨੇ, ਸੂਬੇਦਾਰ ਨੇ, ਉਹ ਸਾਰੇ ਉਹਨਾਂ ਨੂੰ ਧਾਰਨ ਕਰਦੇ ਸੀ, ਉਹਨੂੰ ਪਹਿਨਦੇ ਸੀ, ਉਹਨੂੰ ਕੀਮ ਖਾਬ ਕਹਿੰਦੇ। ਇੱਥੇ ਕੀਨ ਖਾਬ ਨੰਨੇ ਨਾਲ ਲਿਖਿਆ, ਵੈਸੇ ਮੰਮੇ ਨਾਲ ਹੁੰਦਾ ਕੀਮ ਖਾਬ। ਹੁਣ ਕਹਿੰਦੇ ਕਿੱਥੋਂ ਪਾਓਗੇ ਕੀਨ ਖਾਬ, ਉਹ ਸੋਨੇ ਜ਼ਰੀ ਦੇ ਕੱਢੇ ਕੱਪੜੇ, ਕੀਮਤੀ ਕੱਪੜੇ, ਉਹ ਪਹਿਰਾਵੇ ਕਿੱਥੋਂ ਲੱਭਣਗੇ? ਕਿਉਂਕਿ ਜਦੋਂ ਹਮਲਾ ਹੋਇਆ ਨਾ, ਜਿੱਦਾਂ ਗੁਰੂ ਨਾਨਕ ਦੇਵ ਜੀ ਨੇ ਲਿਖਿਆ ਵੀ ਜਦੋਂ ਬਾਬਰ ਦਾ ਹਿੰਦੁਸਤਾਨ 'ਤੇ ਹਮਲਾ ਹੋਇਆ ਨਾ, ਤਾਂ ਉਸ ਸਮੇਂ ਜਿਹੜੇ ਬਾਦਸ਼ਾਹ ਸੀ ਉਹ ਵੀ ਖਤਮ ਹੋ ਗਏ, ਜਿਹੜੇ ਉਹਨਾਂ ਦੇ ਬੱਚੇ ਸੀ, ਜਿਹੜੇ ਕਿ ਪੈਰ ਜ਼ਮੀਨ 'ਤੇ ਨਹੀਂ ਧਰਦੇ ਸੀ, ਉਹਨਾਂ ਦਾ ਵੀ ਅੰਤ ਹੋ ਗਿਆ। ਉਹਨੂੰ ਹੁਣ ਖਾਣ ਨੂੰ ਬੁਰਕੀ ਵੀ ਨਹੀਂ ਮਿਲਦੀ। ਬਾਬਰ ਬਾਣੀ 'ਚ ਜ਼ਿਕਰ ਆਉਂਦਾ ਹੈ, ਸਾਹਾਂ ਸੁਰਤ ਗਵਾਈਆ, ਬਾਦਸ਼ਾਹ ਆਪਣੀ ਹੋਸ਼ ਭੁਲਾ ਬੈਠੇ ਸੀ ਨਸ਼ੇ ਵਿੱਚ, ਐਸ਼ ਵਿੱਚ, ਸਾਹਾਂ ਸੁਰਤ ਗਵਾਇਆ, ਰੰਗ ਤਮਾਸ਼ੇ, ਮੌਜ ਮਸਤੀਆਂ, ਰੰਗ ਤਮਾਸ਼ੇ ਚਾਹੇ, ਬਾਬਰ ਵਾਣੀ ਫਿਰ ਗਈ ਕੋਇਰ। ਕਹਿੰਦੇ ਸ਼ਹਿਜ਼ਾਦਿਆਂ ਨੂੰ, ਸਾਹਿਬਜ਼ਾਦਿਆਂ ਨੂੰ, ਯਾਨੀ ਉਸ ਸਮੇਂ ਦੇ ਬਾਦਸ਼ਾਹ ਦੇ ਬੱਚਿਆਂ ਨੂੰ, ਕੋਇਰ ਨਾ ਰੋਟੀ ਖਾਏ, ਉਹਨਾਂ ਨੂੰ ਜਿੱਥੇ ਬਹੁਤ ਐਸ਼ ਕਰਦੇ ਸੀ, ਹੁਣ ਰੋਟੀ ਵੀ ਨਹੀਂ ਮਿਲਦੀ, ਕੱਪੜੇ ਵੀ ਨਹੀਂ ਮਿਲਦੇ। ਤੁਹਾਡੇ ਨਾਲ ਵੀ ਇਹੀ ਹਾਲ ਹੋਣਾ ਹੈ। ਹੁਣ ਉਹ ਬਾਦਸ਼ਾਹ ਕਹਿੰਦਾ, ਨਵਾਬ ਖਾਨ ਬਹਾਦਰ ਜ਼ਕਰੀਆ ਖਾਨ ਕਹਿੰਦਾ ਵੀ ਕਿੱਥੋਂ ਪਾਓਗੇ ਕੀਨ ਖਾਬ, ਵੀ ਸੋਨੇ ਜ਼ਰੀ ਦੇ ਕੀਮਤੀ ਕੱਪੜੇ ਹੁਣ ਕਿੱਥੋਂ ਲੱਭਣਗੇ? ਜਦੋਂ ਹਮਲਾ ਹੋ ਗਿਆ, ਹਾਰ ਗਏ, ਲੁੱਟੇ ਗਏ, ਮਾਰੇ ਗਏ, ਫਿਰ ਤੁਹਾਨੂੰ ਕੱਪੜੇ ਨਹੀਂ ਲੱਭਣੇ, ਪਰਜਾ ਨਹੀਂ ਲੱਭਣੀ, ਪੈਸੇ ਨਹੀਂ ਲੱਭਣੇ। ਪੰਨ ਦੌਰ ਪਿਆਲੇ, ਆਪਣੇ ਪਿਆਲਿਆਂ ਦੇ ਦੌਰ ਭੰਨ ਦਿਓ। ਦੌਰ ਦਾ ਮਤਲਬ ਹੈ ਬਈ ਸ਼ਰਾਬ ਵਰਤਾਉਣਾ, ਸਾਰੀ ਮਹਿਫਿਲ, ਉਹਨੂੰ ਦੌਰ ਕਹਿੰਦੇ ਆ। ਅਤੇ ਆਪਣੇ ਪਿਆਲਿਆਂ ਦੇ ਦੌਰ ਭੰਨ ਕੇ ਜੰਗ ਦੇ ਮੈਦਾਨ 'ਚ, ਜਿਹੜੇ ਥੈਲਿਆਂ ਤੁਸੀਂ ਨਸ਼ੇ ਕਰਨ ਦਾ ਸਮਾਨ ਰੱਖਿਆ, ਉਸ ਥੈਲੇ ਸੁੱਟ ਕੇ ਅਲਮਾਰੀਆਂ 'ਚ ਬੰਦ ਕਰਕੇ, ਆਪਣੇ ਪਿਆਲੇ ਭੰਨ ਤੋੜ ਕੇ ਤੁਸੀਂ ਜੰਗ ਦੇ ਮੈਦਾਨ 'ਚ ਆ ਕੇ ਪਹੁੰਚੋ। ਕਿੱਥੋਂ ਪਾਓਗੇ ਕੀਨ ਖਾਬ, ਭੰਨ ਦੌਰ ਪਿਆਲੇ, ਕੀਮਤੀ ਕੱਪੜੇ ਨਹੀਂ ਮਿਲਣੇ, ਹੁਣੇ ਪਿਆਲੇ ਤੋੜ ਕੇ, ਜਾਮ ਤੋੜ ਕੇ ਪਹੁੰਚੋ। ਕਲੰਦਰ ਅਤੇ ਯਾਕੂਬ ਖਾਨ ਜੰਗ ਕਿਹਾ ਕੁਕਾਲੇ, ਉਸ ਕਲੰਦਰ ਖਾਂ, ਮਿਰਜ਼ਾ ਕਲੰਦਰ ਬੇਗ ਦੀ ਜ਼ੋਰਾਵਰੀ ਤੋਂ, ਬਹਾਦਰੀ ਤੋਂ, ਜੰਗ ਦੇ ਹਾਲਾਤ ਤੋਂ ਤੁਸੀਂ ਕੁਝ ਸਿੱਖੋ, ਕੋਈ ਨਸੀਹਤ ਲਓ। ਅਤੇ ਯਾਕੂਬ ਖਾਂ, ਜੋ ਯਾਕੂਬ ਖਾਂ ਸੀ, ਲਾਹੌਰ ਦਾ ਬੜਾ ਦਲੇਰ ਜਰਨੈਲ ਸੀ, ਜਿਸ ਨੇ ਬੜੀਆਂ ਜੰਗਾਂ ਜਿੱਤੀਆਂ, ਤੁਸੀਂ ਉਹਨਾਂ ਦੇ ਐਗਜ਼ਾਮਪਲ, ਉਹਨਾਂ ਦੀਆਂ ਮਿਸਾਲਾਂ ਸੁਣੋ, ਉਹਨਾਂ ਦੀਆਂ ਮਿਸਾਲਾਂ ਨੂੰ ਅਪਣਾਓ। ਕਲੰਦਰ ਅਤੇ ਯਾਕੂਬ ਖਾਂ ਜੰਗ ਕਿਹਾ ਕੁਕਾਲੇ, ਵੀ ਉਹਨਾਂ ਨੇ ਕਿੰਨੀ ਵਧੀਆ ਜੰਗ ਲੜੀ ਸੀ, ਜੰਗ ਦਾ ਹਾਲ ਬਿਆਨ ਕੀਤਾ ਵੀ ਕਲੰਦਰ ਯਾਨੀ ਮਿਰਜ਼ਾ ਕਲੰਦਰ ਬੇਗ ਐਮਨਾਬਾਦ ਦੇ ਹਾਕਮ ਨੇ, ਔਰ ਯਾਕੂਬ ਖਾਂ ਜਿਹੜਾ ਜਰਨੈਲ ਸੀ ਲਾਹੌਰ ਦਰਬਾਰ ਦਾ, ਉਸਨੇ ਕਿੰਨੀ ਬਹਾਦਰੀ ਜੰਗ ਦੇ ਮੈਦਾਨ ਦਿਖਾਈ, ਤੁਸੀਂ ਕੁਝ ਸਿੱਖੋ ਉਸ ਤੋਂ। ਪਰ ਅੱਜ ਦਿਨ ਹੱਥ ਨਾ ਆਵਸੀ ਜਿਹੜਾ ਭਲਕੇ ਭਾਲੇ, ਇਹ ਜੋ ਅੱਜ ਦਾ ਦਿਨ ਹੈ ਇਹ ਦੁਬਾਰਾ ਨਹੀਂ ਆਉਣਾ, ਫਿਰ ਤੁਸੀਂ ਭਲਕੇ ਯਾਨੀ ਕੱਲ੍ਹ ਸਵੇਰ ਨੂੰ ਲੱਭਦੇ ਰਹੋਗੇ। ਇਸ ਕਰਕੇ ਹੁਣੇ ਆਪਣਾ ਸਭ ਕੁਝ ਆਰਾਮ ਤਿਆਗ ਕੇ, ਛੱਡ ਕੇ, ਆਪਣੀਆਂ ਆਪਣੀਆਂ ਫੌਜਾਂ ਲੈ ਕੇ ਉਸ ਜੰਗ ਦੇ ਮੈਦਾਨ ਵਿੱਚ ਆ ਜਾਓ। ਇਹ ਕਿਸ ਨੇ ਕਿਹਾ? ਇਹ ਜ਼ਕਰੀਆ ਖਾਂ, ਖਾਨ ਬਹਾਦਰ ਨੇ ਆਪਣੇ ਸਾਰੇ ਸੂਬੇਦਾਰਾਂ, ਸਾਰੇ ਸਿਪਹਿ ਸਲਾਰਾਂ ਨੂੰ, ਸਾਰੀ ਫੌਜ ਨੂੰ ਲਲਕਾਰ ਭੇਜੀ ਲਿਖ ਕੇ ਪਰਵਾਨੇ ਦੇ ਵਿੱਚ। ਅਸੀਂ ਸਾਰੇ ਵਰਣਨ ਵਿੱਚ ਵੀ ਦੇਖਿਆ ਜੋ ਨਜ਼ਾਬਤ ਹੈ ਉਹ ਕਿਸ ਤਰ੍ਹਾਂ ਬੜੇ ਸੁੰਦਰ ਤਰੀਕੇ ਨਾਲ ਨਾਦਰ ਸ਼ਾਹ ਦੇ ਹਮਲੇ ਦੀ ਪਿੱਠ ਭੂਮੀ ਕ੍ਰੀਏਟ ਕਰਦਾ, ਉਸਨੂੰ ਉਸਦਾ ਨਿਰਮਾਣ ਕਰਦਾ, ਔਰ ਫਿਰ ਆਪਣੇ ਸ਼ਬਦਾਂ ਦਾ ਇਸ ਤਰ੍ਹਾਂ ਦਾ ਅਲੰਕਾਰ ਬਣਦਾ ਹੈ ਕਿ ਉਸ ਵਿੱਚੋਂ ਵੀਰ ਰਸ ਦੀ ਅਨੁਭੂਤੀ, ਵੀਰ ਰਸ ਦਾ ਅਨੁਭਵ ਹੋਣਾ ਸ਼ੁਰੂ ਹੋ ਜਾਂਦਾ। ਹੁਣ ਜੰਗ ਕਿੱਥੇ ਤੱਕ ਪਹੁੰਚੇਗੀ, ਕੌਣ ਹਾਰੇਗਾ ਔਰ ਕੌਣ ਜਿੱਤੇਗਾ, ਇਸ ਬਾਰੇ ਅਸੀਂ ਅਗਲੀ ਵੀਡੀਓ 'ਚ ਗੱਲ ਕਰਦੇ ਹਾਂ। ਉਦੋਂ ਤੱਕ ਆਪ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੀਆਂ ਵੀਡੀਓ ਸਮੇਂ ਸਿਰ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕੋਨ ਦੇ ਬਟਨ ਨੂੰ ਦਬਾਓ। ਜੇਕਰ ਇਹ ਵੀਡੀਓ ਆਪ ਨੂੰ ਪਸੰਦ ਆਏ ਤਾਂ ਲਾਈਕ ਕਰੋ ਅਤੇ ਇਸ ਵੀਡੀਓ ਨੂੰ ਹੋਰਾਂ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ।